words that you, but that you pull me through. I give it all to you, I do it all for you. Maybe this feeling's overdue. देख सकते हो रही है कि प्यारा मौसम बनया है। फसलों वास्ते वेखो थानू परसों विखाया सी हरे कद्दू शद्दू आंदे ने पानी पूनी लगना पैलियां नू। ओ वेखो अलहमदुल्ला जिन्नियां उधर पैलियां हन सारियां वाह दित्तियां। एक दो किले में भी रह गया जिहड़ा इधर है पीटर नगर आंदे ना इहदे नाल एक दो किला रह गया बाकी सारा वाह वू दित्ता। ते बारिश हो गई जे तेज असीं दुकान ते जांदे सलाब नाल बारिश हो गई जे तेज हूँ की करिए तो कपड़े शपड़े भी नहीं पाए इंज ही फिरने पे रात सलवार पाए जी हूँ तो शर्ट पा के इंज सो जाइए कपड़े तो तुम पता सुता नहीं जाता। तो मैं आया था कोठे से तो बारिश हो गई तो असी का ब्लॉग स्टार्ट कर ली। मैं नीचे उठा अक्सर उठा उठ के ब्लॉग एडिट किया एडिट करके रख के आया नैट सिग्नल नहीं आ रहे तो हूँ पता सिग्नल ना आता तेरे ब्लॉग अपलोड भी नहीं होता। तो हूँ उपर एडिट करके हम रख के आ गया मोबाइल में जैसे ही बारिश स्लो होगी तो दुकान पे जाएगा अपलोड करेगा। वेखो डबल बिल्डिंग जदों की बनाई है घर का हाल चेक कर मंजिया टुटियां छुटियां तारा इंज जो जो गंद पिया घर के उत्ते आते ने जा सफाई करके जाते सालवा कर लेंगे ए चीज़ न कौन कौन जानता है पिंड वाले तो खास पता होना था बड़ा उल्ला अज कणक पाई दी है कूलर बुकार करके रखे गंद पिया ही सही है की है। अच्छा हाँ मशीन है जी धो भी दें सुखा भी दें बहरों आई आई और चाचू भी बहर काम कर रहे अच्छी तो सोती है जी मशीन है ना सही होना नहीं जो जो कस्टमर नहीं लिया जाता बिल्डिंग कर देंगे इतने घर भेज देंगे या दो आई पईए एक है पईए ओवन आया ही चौधरी शीशा टूटिया निकलिया साढ़े ना मुकद्दर हो जी ना माड़े ने जी भी बारह चीज आती है टूटी निकल आती है जो सही पहुंचे घर वाले खराब कर देंगे ने आ जाओ फिर थोड़ा जहा बारिश के बच्चे ना लीए आए बच्चे भी थले नहा रहे वाहवा रौला पाया उन्होंने अम्मा कुटन दे इसे के बुखार एक चढ़िया है तो दूसरे ने मैं चढ़वा लिया इंदर आयो माशाल्लाह किड्डा स्मैक्सी किस्म का मौसम बनया आया है अज का सारा ब्लॉग इधर ही बनेगा मजा तो आता ही होगा। लाइक कर दो कमेंट कर दो शेयर कर दो सबसक्राइब भी यार कर दो जो तुम नहीं करना करना किन्ने में ਤੁਹਾਡੀ ਸਪੋਰਟ ਚਾਹੀਦੀ ਹੈ ਲਾਈਕ ਕਰਿਆ ਕਰੋ ਯਾਰ ਇੰਜ ਨਾ ਵੀਡੀਓ ਵੇਖਿਆ ਕਰੋ ਸਬਸਕ੍ਰਾਈਬ ਵੀ ਕਰੋ ਇੱਧਰ ਲਾਲ ਬਟਨ ਜਲਦੀ ਜਲਦੀ ਦੱਬ ਦਿਓ ਪੈਰ ਰੱਖ ਦਿਓ ਅਤੇ ਤੋੜ ਦਿਓ ਬਟਨ ਨੂੰ ਮੈਨੂੰ ਗ੍ਰੇ ਚਾਹੀਦਾ ਕਰ ਦਿਓ ਕਰ ਦਿਓ ਆ ਤੁਹਾਡੇ ਵਾਸਤੇ ਵੇਖੋ ਬਾਰਿਸ਼ 'ਚ ਭੇਜਣਾ ਪਿਆ ਯਾਰ ਉਹ ਇੰਜ ਤਾਂ ਕਰੋ ਸਬਸਕ੍ਰਾਈਬ ਤਾਂ ਕਰ ਦਿਆ ਕਰੋ ਆ ਵੇਖੋ ਆਇਆ ਹਾਇਆ ਆਹਾ ਆਇਓ ਆਪਣੇ ਦੂਜੇ ਘਰ ਚਲੀਏ ਛੱਤੀ ਆਵੇ जिधरों मर्जी टप के उधर जिधर मर्जी टप के उधर आ जनरेटर पे कार लाइट चल जाती स्यापा पै जाता है जनरेटर सही करा के घर दिता कि भाई यूज ना करिए उधर मिस्त्री मुस्त्री लगे सन ना तो उन्हें पत्थर पुत्थर लाना होंगे ही तो कटना होंगे ही
ਤੇ ਉਹਨਾਂ ਵਾਸਤੇ ਸਹੀ ਕਰਾ ਗਿਆ ਤੇ ਉਦੋਂ ਦੇ ਪਿਆ ਪਰਲੀ ਸਾਈਡ ਤੇ ਖੜਿਆ ਹੀ ਕੋਈ ਨਹੀਂ ਤੇ ਹੁਣ ਉਹਨਾਂ ਨੂੰ ਚੁੱਕ ਕੇ ਕੱਲ੍ਹ ਜਾਂ ਪਰਸੋਂ ਖੜਾਂਗੇ ਉੱਥੇ ਨਾਲੇ ਤਾਂ ਕਨੈਕਸ਼ਨ ਕਰਾਂਗੇ ਉਹ ਵੇਖੋ ਮੋਟਰਸਾਈਕਲ ਆਉਂਦੇ ਉੱਧਰ ਜਿਹਨਾਂ ਫਸਲਾਂ ਦਾ ਹੁੰਦਾ ਨਾ ਉਹਨਾਂ ਨੇ ਕਰਨਾ ਹੁੰਦਾ ਪਾਣੀ ਫਸਲਾਂ ਵਾਸਤੇ ਸਹੀ ਵੀ ਹੁੰਦਾ ਲੇਕਿਨ ਨੁਕਸਾਨ ਦਾ ਵੀ ਹੁੰਦਾ ਜਦੋਂ ਜ਼ਿਆਦਾ ਪਾਣੀ ਹੋ ਜਾਂਦਾ ਨਾ ਫਸਲਾਂ ਡੁੱਬ ਜਾਂਦੀਆਂ ਤਾਂ ਦੁਬਾਰਾ ਲਗਾਉਣੀਆਂ ਪੈਂਦੀਆਂ ਬਾਅਦ 'ਚ ਜਿੱਥੇ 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 ਡੁੱਬਦੀ ਹੈ ਫਿਰ ਲੈ ਕੇ ਨਾ ਗੁੱਠੀਆਂ ਜਾਂਦੇ ਨੇ ਜਿੱਥੇ ਮਰੀ ਹੁੰਦੀ ਹੈ ਜਾਂ ਡੁੱਬੀ ਹੁੰਦੀ ਹੈ ਉੱਥੇ ਦੁਬਾਰਾ ਲੈ ਜਾਂਦੇ ਨਹੀਂ ਕਿ ਡਬਲ ਮਿਹਨਤ ਹੋ ਜਾਂਦੀ ਹੈ ਲੇਕਿਨ ਪਾਣੀ ਨੁਕਸਾਨ ਦੇ ਵੀ ਹੈ ਅਤੇ ਫਾਇਦਾਮੰਦ ਵੀ ਹੈ ਜ਼ਿਆਦਾ ਹੋ ਜਾਵੇ ਤੁਹਾਨੂੰ ਪਤਾ ਨੁਕਸਾਨ ਤਾਂ ਹੁੰਦਾ ਲਾਭ ਜਦੋਂ ਡੁੱਬ ਕੇ ਤਾਂ ਗਈ ਲਾਭ ਹੋਵੇ ਕਿਉਂ ਕਿੱਡੀ ਕਿੱਡੀ ਛੋਟੀ ਐਡੀ ਐਡੀ ਬਾਹਰ ਹੁੰਦੀ ਹੈ ਅਤੇ ਬਾਕੀ ਇੰਨੀ ਇੰਨੀ ਪਾਣੀ ਉੱਚੀ ਹੁੰਦੀ ਹੈ ਬਾਰਿਸ਼ ਥੋੜ੍ਹੀ ਜਿਹੀ ਹੋ ਗਈ ਸਲੋ ਆਏ ਉਹ ਤਾਂ ਨਹੀਂ ਚਾਹੁੰਦਾ ਥੱਲੇ ਕੀ ਹੋਇਆ ਇੱਧਰ ਤਾਂ ਉਤਾਲਾ ਲੱਗਾ ਅੰਦਰਲੀ ਸਾਈਡ ਤੋਂ ਕੁਛ ਖਾ ਨਹੀਂ ਸਭ ਤੋਂ ਪਹਿਲਾਂ ਤੁਹਾਨੂੰ ਘਰ ਦਾ ਵੀ ਕਿਰਾਇਆ ਤਾਂ ਹੈ ਵੇ ਪਿੰਡ ਦਾ ਵਿਊ ਚੈੱਕ ਕਰੋ ਤੁਸੀਂ ਜੋ ਪਿੰਡਾਂ 'ਚ ਮਜ਼ਾ ਸ਼ਹਿਰ 'ਚ ਕਿੱਥੇ ਮਜ਼ਾ ਜੇ ਪਿੰਡ ਦੀ ਲਾਈਫ ਤਾਂ ਤੁਸੀਂ ਹਰ ਬੰਦਾ ਜਾਣਦੇ ਹੀ ਹੋ ਮੁਰਸੂ ਉਹ ਵੇਖੋ ਇਹ ਡੇਰਾ ਬੋਰਡ ਲੱਗਿਆ ਥੱਲੇ ਮੱਝਾਂ ਮੰਨੀ ਦੀਆਂ ਇੱਕ ਡੇਰਾ ਹੈ ਵੇ ਹਵੇਲੀ ਨਾਲ ਡੇਰਾ ਨਾਲ ਨਾਲ ਛੋਟੇ ਘਰ ਨੇ ਇੱਕ ਕਜ਼ਨ ਦਾ ਘਰ ਹੈ ਵਾਲਾ ਜਿਹੜਾ ਮੇਰੀ ਦੁਕਾਨ 'ਤੇ ਆਉਂਦਾ ਰਹਿੰਦਾ ਜੇ ਵੇਖਿਆ ਤੁਸੀਂ ਇਹ ਵੀ ਕਜ਼ਨ ਦਾ ਘਰ ਹੈ ਅਤੇ ਬੈਕ ਸਾਈਡ 'ਤੇ ਵੀ ਮੇਰੇ ਕਜ਼ਨ ਦਾ ਘਰ ਯਾਨੀ ਕਿ ਜਿੰਨਾ ਵੀ ਸਾਰਾ ਮੁਹੱਲਾ ਨਾ ਮੈਂ ਰਾਈਆਂ ਦਾ ਸਾਰਾ ਕਜ਼ਨਾ ਕਜ਼ਨਾ ਰਲੇ ਆ ਅਤੇ ਮਸ਼ਾ ਰਾਈਆਂ ਦੀ ਮਸਜਿਦ ਜਿੰਨਾ ਵੀ ਆ ਬਾਕੀ ਪਰਲਾ ਇਲਾਕਾ ਗੁਜਰਾਂ ਦਾ ਆਵੇ ਨਾਲ ਹਵੇਲੀਆਂ ਆ ਜਾਂਦੀਆਂ ਮਸਜਿਦ ਦੇ ਸਾਹਮਣੇ ਵੇਖੋ ਇਹ ਹਵੇਲੀ ਸਾਰੀ ਨਾਲ ਆ ਵੀ ਕਜ਼ਨ ਦਾ ਘਰ ਹੈ ਅੰਕਲ ਤੁਹਾਨੂੰ ਪਤਾ ਘਰਾਂ 'ਚ ਝਾਤੀ ਨਹੀਂ ਮਾਰਦੇ ਗੰਦੀ ਗੱਲ ਹੁੰਦੀ ਹੈ ਸਮਝਿਆ ਕਰੋ ਸਾਰੀ ਜ਼ਿੰਦਗੀ ਇਹੀ ਕੰਮ ਕਰ ਰਹੇ ਤੁਸੀਂ ਤੁਸੀਂ ਸਿੱਧੀ ਵੀ ਸੋਚ ਲਿਆ ਕਰੋ ਵੇਖੋ ਜੁੱਤੀਆਂ ਚੱਲਦੀਆਂ ਪਈਆਂ ਮੋੜਦੇ ਨਹੀਂ ਬਾਲ ਬੜੇ ਸ਼ਰਾਰਤੀ ਨੇ ਇਹਨਾਂ ਨੂੰ ਬਸ ਇੱਕ ਵਾਰ ਨਾ ਬਾਰਿਸ਼ ਹੁੰਦੀ ਲੱਭ ਜੇ ਬੜੀ ਠੰਡ ਹੋ ਗਈ ਯਾਰ ਬੜੀ ਠੰਡ ਹੋ ਗਈ ਹੈ ਹੁਣ ਮੇਰੀ ਸਲਾਹ ਬਣਦੀ ਪਈ ਹੈ ਦੁਕਾਨ 'ਤੇ ਚੱਲੀਏ ਬਾਰਿਸ਼ ਤਾਂ ਹੋਵੇ ਜਿਹੜੀ ਰੁਕਣੀ ਕੋਨੀ ਆ ਵੇਖੋ ਬਾਰਿਸ਼ ਆ ਹੀ ਜਾਂਦੀ ਜੀ ਅਤੇ ਕਿਉਂ ਨਾ ਨਹਾ ਕੇ ਬਾਰਿਸ਼ 'ਚ ਫਿਰ ਨਹਾਉਂਦੇ ਇਹਨਾਂ ਦੇ ਚੱਲਦੇ ਆਇਆ ਹਰੇ ਕੌਣ ਕੌਣ ਨਹਾਉਂਦਾ ਇੰਜ ਇੰਜ ਬਾਰਿਸ਼ ਦੇ ਵਿੱਚ ਕਮੈਂਟ 'ਚ ਦੱਸੋ ਬਾਈ ਮਾਸ਼ਾਅੱਲਾਹ ਬਹੁਤ ਹੀ ਪਿਆਰਾ ਮੌਸਮ ਬਣਾ ਹੁਆ ਹੈ ਬਸ ਇੱਕ ਛੋਟਾ ਜਿਹਾ ਮਸਲਾ ਬਣ ਗਿਆ ਬਾਰਿਸ਼ ਦਾ ਵੇਖੋ ਨਾ ਜਿੰਨਾ ਵੀ ਆ ਸਾਰਾ ਰਾਹ ਜਾ ਰਿਹਾ ਨਾ ਵੇਖੋ ਉਹ ਕਬਰਸਤਾਨ ਨਾਲ ਜਾਂਦਾ ਨਾਲ ਨਾ ਇੱਧਰ ਤਾਂ ਪੈਲੀਆਂ ਜਿੰਨੀਆਂ ਵੀ ਉਹ ਫਿਰ ਬਾਅਦ 'ਚੋਂ ਪੱਠੇ ਪੁੱਠੇ ਵੱਢ ਕੇ ਲਿਆਈਦੇ ਨੇ ਨਾ ਜਦੋਂ ਉਦੋਂ ਹੋਰ ਤਿਲਕਣ ਹੋ ਜਾਂਦੀ ਜੇ ਸਵੇਰੇ ਪੂਰੀ ਜਾਂਦੇ ਨੇ ਫਿਰ ਮਸਲਾ ਥੋੜ੍ਹਾ ਜਿਹਾ ਇਹ ਬਣਦਾ ਇਹ ਵੇਖੋ ਨਾ ਇਹ ਵੇਖੋ ਉਹ ਬਾਈ ਕਰਕੇ ਆ ਰਹੇ ਅਤੇ ਵਿੱਚੋਂ ਦੀ ਆ ਰਹੇ ਬੜੀ ਮਿਹਨਤ ਗੱਲ ਕਹੀ ਤਾਂ ਹੁਣ ਵਿਚਾਰੇ ਲਾਭਾ ਲੁਭਾ ਲਾ ਕੇ ਆਪਣਾ ਚਲਾਉਂਦੇ ਨੇ ਪੈਸੇ ਪੂਸੇ ਥੋੜ੍ਹੇ ਲੱਭਦੇ ਨੇ ਬਾਰਿਸ਼ਾਂ ਦੇ ਵਿੱਚ ਵੀ ਅਤੇ ਫਿਰ ਬਿਮਾਰ ਹੋ ਜਾਂਦੇ ਨੇ ਲਾਭਾ ਆ ਕੇ ਮੇਰਾ ਖਿਆਲ ਆ ਰਿਹਾ ਕਿਉਂਕਿ ਲਾਭਾ ਹੁਣ ਲੱਗਣੀਆਂ ਸ਼ੁਰੂ ਹੋ ਗਿਆ ਕੱਦੂ ਸ਼ੱਦੂ ਜੂ ਹੋ ਗਏ ਨੇ ਅਤੇ ਲਾਭਾ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਉਹ ਇਹਨੇ ਪਰ ਦੁਕਾਨ ਸਾਡੇ ਮੁਹੱਲੇ 'ਚ ਇੱਕ ਹੀ ਦੁਕਾਨ ਹੈ ਬਸ ਕੋਈ ਵੀ ਚੀਜ਼ ਲੈਣੀ ਹੈ ਸਾਨੂੰ ਉਹਦੇ ਕੋਲ ਲੱਭੇਗੀ ਜਾਂ ਨਾ ਲੱਭੇ ਕਿਆ ਕੇ ਮੰਗਵਾਉਣਾ ਪੈਂਦਾ ਵੇ ਵੇਖੋ ਜ਼ਰਾ ਬਾਰਿਸ਼ ਦਾ ਪਾਣੀ ਪੈ ਪੈ ਕੇ ਉਂਝ ਕੋਠੀਆਂ ਦਾ ਰੰਗ ਵੀ ਖਰਾਬ ਹੋ ਜਾਂਦੇ ਨੇ ਵੇਖਣ ਇਸ ਸ਼ੀਟ ਬੰਦਾ ਲਵਾ ਲਏ ਉਹ ਵਾਰੇ ਦੀ ਸਮਝ 'ਚ ਆ ਜਾਂਦੀ ਹੈ ਯਾਰ ਰੰਗ ਮਿਲਦਾ ਸ਼ੀਟ ਟਾਈਪ ਉਹ ਲਵਾ ਲਿਆ ਇਹਨੇ ਪੈਸੇ ਵੀ ਲਾ ਦਿੰਦੇ ਹਜ਼ਾਰ ਦੋ ਬੰਦਾ ਵਾਧੂ ਲਾ ਲਏ ਰੰਗ ਤਾਂ ਖਰਾਬ ਤਾਂ ਨਹੀਂ ਹੁੰਦਾ ਲੇਕਿਨ ਚਲੋ ਆਪਣੀ ਆਪਣੀ ਮਰਜ਼ੀ ਹੋਰ ਤੁਸੀਂ ਸੁਣਾਓ ਮੌਸਮ ਇੰਜੋਏ ਕਰ ਰਹੇ ਹੋ ਤੁਹਾਡੇ ਵਾਲੀ ਸਾਈਡ 'ਤੇ ਬਾਰਿਸ਼ ਹੋਣ ਦੀ ਹੈ ਕਿ ਨਹੀਂ ਤੁਹਾਡੇ ਵਾਲੇ ਤਾਂ ਬਾਰਿਸ਼ ਹੀ ਬੜੀ ਹੈ ਵੇਖੋ ਜ਼ਰਾ ਵੇਖੋ ਕਣੀਆਂ ਸਾਰੀਆਂ ਪੈ ਰਹੀਆਂ ਨਜ਼ਰ ਆਉਂਦੀ ਹੋਣੀ ਤੁਹਾਨੂੰ ਬਾਰਿਸ਼ ਪੈ ਰਹੀ ਹੈ ਉਹ ਵੇਖੋ ਉਹ ਵੇਖੋ ਕਈਆਂ ਨੇ ਮਾਸ਼ਾਅੱਲਾ ਘਰ ਦੇ ਵਿੱਚ ਨਾ ਪੌਦੇ ਲਾਏ ਇਹਨੇ ਤਾਂ ਕਿੱਡੇ ਕਿੱਡੇ ਪਿਆਰੇ ਲੱਗਦੇ ਨੇ ਸਾਡਾ ਵੀ ਜਿਹੜਾ ਉੱਧਰ ਪਰਲੀ ਸਾਈਡ ਦਾ ਘਰ ਹੈ ਨਾ ਅਸੀਂ ਵੀ ਉੱਧਰ ਲਾਏ ਹੋਏ ਨੇ ਜਿੱਦਾਂ ਚੱਕਰ ਲੱਗਾ ਨਾ ਹੁਣ ਟਾਈਮ ਨਹੀਂ ਯਾਰ ਉੱਧਰ ਲੱਗਦਾ ਦੁਕਾਨ ਤੋਂ ਹੁੰਦੇ ਆ ਸਾਰੀ ਦਿਹਾੜੀ ਜਿੱਦਾਂ ਉੱਧਰ ਚੱਕਰ ਲੱਗਾ ਨਾ ਇਨਸ਼ਾਅੱਲਾ ਆਪਕੋ ਦਿਖਾਏ ਗਏ ਔਰ ਖੁਸ਼ਖਬਰੀ ਇਹ ਹੈ ਉਹ ਦੇਖੋ
ਇਹ ਜਵਾਰ ਹੈ ਸਾਡੀ ਪਹਿਲਾਂ ਤਾਂ ਤਕਰੀਬਨ ਹੱਥ ਅੱਠ ਜਿੱਡੀ ਸੀ ਹੁਣ ਐਡੀ ਐਡੀ ਹੋ ਗਈ ਹੈ ਜਲਦੀ ਜਲਦੀ ਵੱਡੀ ਹੋ ਜਾਏਗੀ ਜਵਾਰ ਫਿਰ ਵੱਡਾ ਕਰਾਂਗੇ ਹੁਣ ਤਾਂ ਮੈਂ ਖਾਲ ਕਿਸੇ ਦੀ ਵੱਢ ਕੇ ਲੈ ਦੇਣਾ ਹੁੰਦਾ ਨਾ ਇੱਕ ਦੂਜੇ ਦੀ ਵੱਢ ਲੈਂਦੇ ਜੋ ਵੱਡੀ ਹੋ ਗਈ ਫਿਰ ਉਹਨੂੰ ਆਪਣੀ ਦੇ ਦਿੱਤੀ ਜਵਾਰ ਇਹਦਾ ਸੀਨ ਹੁੰਦਾ ਸਾਰਿਆਂ ਦਾ ਹੁੰਦਾ ਹੀ ਹੈ ਕਈ ਪਹਿਲੇ ਲਾ ਲੈਂਦੇ ਨੇ ਕਈ ਬਾਅਦ 'ਚ ਲਾਉਂਦੇ ਨੇ ਜਵਾਰਾਂ ਇਸ ਤੋਂ ਬਾਅਦ ਚਟਾਲਾ ਸ਼ੁਰੂ ਹੋ ਜਾਂਦਾ ਇਨਸ਼ਾਅੱਲਾ ਉਮੀਦ ਹੈ ਕਿ ਖਰਬੂਜ਼ੇ ਵਗੈਰਾ ਵੀ ਲਾਵਾਂਗੇ ਜਦੋਂ ਘਰ ਦੇ ਖਰਬੂਜ਼ੇ ਦਾ ਮਜ਼ਾ ਹੀ ਆਪਣਾ ਹੁੰਦਾ ਵੇ ਇਹ ਵੇਖੋ ਕੱਦੂ ਆਇਆ ਅੱਛਾ ਬਸ ਸੁਹਾਗਾ ਵਜਣਾ ਤਾਂ ਪਾਣੀ ਛੱਡਣਾ ਉਹਨਾਂ ਬਸ ਵਾਹੀ ਸੀ ਪਾਣੀ ਅੱਲਾ ਤਾਲਾ ਨੇ ਲਾ ਦਿੱਤਾ ਇਹ ਵੇਖੋ ਮੈਂ ਖਰ ਇਹ ਖਰਬੂਜ਼ੇ ਲੱਗੇ ਨੇ ਸੋਰੀ ਇਹ ਇਸ ਤੋਂ ਅਗਲੀ ਪੈਲੀ ਜੇ ਕਨਫਰਮ ਨਹੀਂ ਉਹ ਤਾਂ ਨਜ਼ਰ ਨਹੀਂ ਇੱਧਰੋਂ ਆਉਂਦਾ ਪਰ ਉੱਧਰ ਪਤਾ ਨਹੀਂ ਕੀ ਲੱਗਾ ਇਹ ਸਾਡੀ ਆਪਣੀਆਂ ਨਹੀਂ ਹੈ ਦੂਰ ਦੇ ਰਿਸ਼ਤੇਦਾਰ ਨੇ ਉਹਨਾਂ ਦੀਆਂ ਹੈਲੋ ਬਸ ਵੇਖੀ ਜਾਓ ਇਹਨਾਂ ਦਾ ਕੰਮ ਵਾਹ ਕਿਆ ਸੀਨ ਹੈ ਉਹ ਵੇਖੋ ਜ਼ਰਾ ਇਹ ਬੰਦੇ ਲੱਗੇ ਨੇ ਇਹ ਪਾਣੀ ਹੋ ਗਿਆ ਜ਼ਿਆਦਾ ਉਹ ਕਾਲਾ ਬਣਾ ਕੇ ਹੁਣ ਦੇ ਨੇ ਕੱਢਣ ਪਾਣੀ ਕਿਉਂਕਿ ਜਿਹੜੀ ਕੱਦੂ ਸ਼ੱਦੂ ਅੱਗੋਂ ਕਰਨਾ ਯਾਨੀ ਕਿ ਲਾਭ ਲੂਭ ਲਾਉਣੀ ਹੈ ਜ਼ਾਇਆ ਨਾ ਨਾ ਹਜੇ ਅਤੇ ਇਹਦੇ ਨਾਲ ਹੀ ਸਾਨੂੰ ਲੱਗਣ ਲੱਗ ਗਿਆ ਉਹ ਵੇਖੋ ਪੌਦੇ ਲੱਗੇ ਘਾਹ ਚੋਂ ਗਈਆਂ ਲੋਕਾਂ ਲਾਏ ਨੇ ਉਹ ਵੇਖੋ ਕਿੱਡੀ ਲੰਮੀ ਵੇਲ ਚਾੜੀ ਹੋਈ ਹੈ ਮੈਂ ਤੁਹਾਨੂੰ ਦਿਖਾ ਇਹਨਾਂ ਦਿਆਂ ਆਪਣਾ ਘਰ ਦਾ ਕੋਈ ਇਹ ਵੀ ਹੈ ਸਮੇਂ ਰਿਸ਼ਤੇਦਾਰ ਕਹਿੰਦੇ ਉਹ ਸਾਡੇ ਘਰੋਂ ਚੁੱਕ ਲੈ ਜਾਂਦੇ ਨੇ ਅਸੀਂ ਉਹਨਾਂ ਘਰੋਂ ਚੁੱਕ ਲਿਆ ਕੇ ਪੌਦੇ ਲਾਉਂਦੇ ਹਾਂ ਇਹ ਦੇਖੋ ਮਾਸ਼ਾਅੱਲਾ ਕਿੱਡਾ ਪਿਆਰਾ ਵਿਊ ਬਣਾਇਆ ਘਰ ਦਾ ਉਹਨਾਂ ਨੇ ਇੱਧਰ ਘਾਹ ਲੱਗਾ ਹੁੰਦਾ ਸੀ ਬੜਾ ਪਿਆਰਾ ਦੇ ਮੇਰੇ ਨਾਲ ਚੁੱਕ ਗਿਆ ਯਾਰ ਨਵਾਂ ਦੂਸਰਾ ਲਾਉਂਦੇ ਹੁਣ ਮੂੰਹ ਨਾ ਲੱਗੇ ਮੈਨੂੰ ਨਜ਼ਰ ਨਾ ਆਵੀ ਆਪਣੀ ਸ਼ਕਲ ਦੂਰ ਕਰ ਬਾਰਿਸ਼ ਗਈ ਹੈ ਰੁੱਕ ਅਤੇ ਮਾਮਾ ਕਹਿੰਦੇ ਕੱਪੜੇ 'ਚ ਬਦਲ ਕੇ ਜਾਣੇ ਨੇ ਐਂ ਚੱਲ ਜਾ ਉਸ ਬਦਲੀਆਂ ਚੱਲ ਜਾ ਮੈਂ ਤੈਨੂੰ ਪਿਓ ਦੀ ਸ਼ਰਟ 'ਤੇ ਦਿਓ ਕਹਿੰਦੇ ਕੀ ਜਾ ਅਤੇ ਮੈਂ ਲੈਟ ਗਿਆ ਹਾਂ ਮੰਜੀ 'ਤੇ ਅਤੇ ਬਾਰਿਸ਼ ਗਈ ਹੈ ਰੁੱਕ ਅਤੇ ਮੌਸਮ ਸਮੈਕਸੀ ਕਿਸਮ ਦਾ ਬਣਿਆ ਹੋਇਆ ਵੇ ਤੁਸੀਂ ਤਾਰਾਂ ਹੁੰਦੇ ਹੋਣੇ ਆ ਕਿਉਂ ਟੰਗੀਆਂ ਇੰਨੀਆਂ ਬੜੀਆਂ ਤਾਰਾਂ ਭਾਅ ਜੀ ਕੱਪੜੇ ਬੜੇ ਹੁੰਦੇ ਨੇ ਜਦੋਂ ਜੁਆਇੰਟ ਫੈਮਿਲੀ ਹੁੰਦੀ ਹੈ ਨਾ ਇਕੱਠੇ ਰਹਿਣਾ ਹੁੰਦਾ ਇਹੀ ਮਸਲਾ ਟੰਗਣੇ ਵਾਸਤੇ ਚੀਜ਼ਾਂ ਨਹੀਂ ਹੁੰਦੀਆਂ ਇਹ ਤਾਰ ਜਾ ਰਹੀ ਹੈ ਇਹ ਤਾਰ ਜਾ ਰਹੀ ਇੱਥੇ ਸਾਰੇ ਕੱਪੜੇ ਸਕਾਈ ਦੇ ਜੇ ਪਿੰਡਾਂ ਵਾਲੇ ਜਗਾੜ ਹਾਲਾਂਕਿ ਕੰਧਾਂ ਵੀ ਹਨ ਜਿੰਨੀਆਂ ਕੰਧਾਂ ਨੇ ਇੱਥੇ ਟੰਗ ਲੈਂਦੇ ਕਿੰਨੇ ਹੀ ਕੱਪੜੇ ਸਕਾਈ ਦੇ ਨੇ ਇੱਥੇ ਅਤੇ ਮੈਂ ਤਾਂ ਲੱਗਿਆ ਸਾ ਸੋ ਨੀਂਦ ਬੜੀ ਆ ਗਈ ਸੀ ਇਹਦੇ ਨਾਲ ਹੀ ਵਲੌਗ ਨੂੰ ਐਂਡ ਕਰਨੇ ਆ ਅਤੇ ਇਨਸ਼ਾਅੱਲਾ ਮਿਲਿਆ ਤੁਹਾਨੂੰ ਨੈਕਸਟ ਵਲੌਗ 'ਚ ਅਤੇ ਉਮੀਦ ਹੈ ਤੁਹਾਨੂੰ ਵਲੌਗ ਪਸੰਦ ਆਇਆ ਹੈਗਾ ਲਾਈਕ ਕਰੋ ਕਮੈਂਟ ਕਰੋ ਸ਼ੇਅਰ ਕਰੋ ਸਬਸਕ੍ਰਾਈਬ ਵਾਲੇ ਬਟਨ ਨੂੰ ਤੋੜ ਦਿਓ ਪੈਰ ਰੱਖ ਦਿਓ ਮੈਨੂੰ ਗ੍ਰੇ ਚਾਹੀਦਾ
कर भी दिया करो यार, जो तुसी नहीं करना करना किन्ने में, तुसी सब्सक्राइब करोगे सानू तेरी को जज्बा आएगा थोड़े वास्ते, नवी नवी वीडियो आएगी कमाल दी यार, करया करो सब्सक्राइब, कोई तो बंदे वाला काम कर लिया करो यार, पार्टी ग्राउंड करना है, मिलने थानू नेक्स्ट व्लॉग च, एंड हैप्पी।